बड़े ही मसाले ला ला के सानू ये कहानियां सुनाईया जांदियां ने कि बंदा जदों मर जांदा है ना उसनू लैण वास्ते जमदूत आउंदे ने ते ये जिहड़े जमदूत हुंदे ने इन्हां नू धर्मराज ने भेजिया होया हुंदा है। धर्मराज जिहड़ा है किते उपर बैठा होया है, उसने अपनी कचहरी जिहड़ी है उपर लाई हुई है, नाल उसने चित्रगुप्त नू रखिया होया है। चित्रगुप्त जिहड़ा है वह लोकां दा हिसाब किताब करदा है। जदों जमदूत मरे हुए बंदे नू उपर लैके जांदे ने, धर्मराज नू चित्रगुप्त फिर दसदा है इस बंदे ने चंगे काम किते ने जां नहीं किते ने। जिस बंदे ने चंगे काम किते हुंदे ने धर्मराज उस नू स्वर्ग भेज दिंदा है, जां फिर रब दे चरणां च निवास दे दिंदा है, ते जां फिर दुबारा उस नू मनुख बना दिंदा है। ते जिस बंदे ने माड़े काम किते हुंदे ने उस नू नरक विच पा दिंदा है, जां फिर 84 लाख जूना दे गेड़ दे विच पा दिंदा है। कुत्ता, बिल्ली, हाथी, सूअर, इल, कां, इह सब कुछ बना दिंदा है। इस तरीके दे नाल धर्मराज अपनी ड्यूटी निभा रहा है। रब ने धर्मराज नू बिठाया होया है ते धर्मराज बड़े ही वधिया तरीके नाल शुरू तो ही अपनी ये ड्यूटी जिहड़ी है वो कर रहा है। ये कहानियां जिहड़ियां ने सानू सुनाईयां जांदियां ने ते बहुतात गिणती लोग जिहड़े ने ना इन्हां कहानियां विच यकीन भी रखदे ने। उन्हां दे दिमाग दे विच ये गल है कि वाकया ही कोई धर्मराज है जो साडा हिसाब किताब करेगा, साडे मरन तो बाद सानू स्वर्ग या नरक दे विच पाएगा। गौर करियो, ये धर्मराज लोकां दे दिमाग दे विच इन्ने डूंघे तरीके दे नाल बह किवें गया। कारण उहदे पिछे ये है कि लोकां ने कहानियां बहुत ज़्यादा सुनिया, जां फिर कई मूवीज़ जिहड़ियां ने ਉਹ ਵੀ ਬਣੀਆਂ ਨੇ ਜਮਰਾਜ ਦੇ ਉੱਤੇ, ਚਿੱਤਰਗੁਪਤ ਦੇ ਉੱਤੇ। ਠੀਕ ਹੈ ਨਾ, ਜਮਰਾਜ ਅਤੇ ਧਰਮਰਾਜ ਇੱਕੋ ਹੀ ਗੱਲ ਹੈ। ਇਹਨਾਂ ਦੇ ਉੱਤੇ ਮੂਵੀਜ਼ ਬਣੀਆਂ ਨੇ। ਕਾਦਰ ਖਾਨ ਦੀ ਇੱਕ ਮੂਵੀ ਬਣੀ ਸੀ ਜਿਹਦੇ ਵਿੱਚ ਉਹ ਚਿੱਤਰਗੁਪਤ ਨੂੰ ਨਾਲ ਲੈ ਕੇ ਥੱਲੇ ਆਉਂਦਾ ਹੈ। ਠੀਕ ਹੈ ਨਾ, ਇਸ ਤਰ੍ਹਾਂ ਦੀਆਂ ਮੂਵੀਜ਼ ਜਿਹੜੀਆਂ ਨੇ ਜਦੋਂ ਲੋਕ ਵੇਖਦੇ ਨੇ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪੱਕੀ ਹੋ ਜਾਂਦੀ ਹੈ ਕਿ ਹਾਂ ਵਾਕਿਆ ਹੀ ਕੋਈ ਧਰਮਰਾਜ ਹੈ। ਅੱਜ ਅਸੀਂ ਕੀ ਕਰਨਾ ਹੈ, ਅੱਜ ਅਸੀਂ ਗੁਰਬਾਣੀ ਦੇ ਮੁਤਾਬਕ ਸਮਝਣਾ ਹੈ ਕਿ ਧਰਮਰਾਜ ਕੌਣ ਹੈ। ਪਰੌਡਾਵਾਦੀ ਢੰਗ ਦੀ ਵਰਤੋਂ ਕਰਦਿਆਂ ਹੋਇਆਂ ਆਪਾਂ ਅੱਜ ਧਰਮਰਾਜ ਨੂੰ ਸਮਝਣ ਦਾ ਯਤਨ ਕਰਾਂਗੇ। ਪਰੌਡਾਵਾਦ ਕੀ ਹੁੰਦਾ ਹੈ ਮੈਂ ਇੱਕ ਵਾਰ ਫਿਰ ਸ਼ੇਅਰ ਕਰਦਿਆਂ, ਪ੍ਰਚਲਿਤ ਭਾਸ਼ਾ ਦੇ ਵਿੱਚ ਗੱਲ ਕਰਨੀ ਪਰ ਉਹਦੇ ਅਰਥਾਂ ਨੂੰ ਚੇਂਜ ਕਰ ਦੇਣਾ। ਜਿਵੇਂ ਧਰਮਰਾਜ ਹੈ, ਧਰਮਰਾਜ ਦੇ ਬਾਰੇ ਦੇ ਵਿੱਚ ਲੋਕ ਮੰਨਦੇ ਨੇ ਕਿ ਮਰਨ ਤੋਂ ਬਾਅਦ ਕੋਈ ਧਰਮਰਾਜ ਹੁੰਦਾ ਹੈ, ਪਰ ਗੁਰਬਾਣੀ ਨੇ ਧਰਮਰਾਜ ਦੇ ਅਰਥ ਜਿਹੜੇ ਨੇ ਉਹ ਚੇਂਜ ਕਰ ਦਿੱਤੇ ਨੇ। ਧਰਮਰਾਜ ਕਹਿ ਲਓ, ਧਰਮ ਕਹਿ ਲਓ, ਧਰਮ ਰਾਏ ਕਹਿ ਲਓ, ਜਮਰਾਜ ਕਹਿ ਲਓ, ਗੱਲ ਇੱਕੋ ਹੀ ਹੈ। ਠੀਕ ਹੈ ਨਾ, ਧਰਮਰਾਜ ਦੇ ਅਰਥ ਜਿਹੜੇ ਨੇ ਗੁਰਬਾਣੀ ਵਿੱਚ ਚੇਂਜ ਕੀਤੇ ਗਏ ਨੇ। ਗੁਰਬਾਣੀ ਧਰਮਰਾਜ ਕਿਸ ਨੂੰ ਕਹਿੰਦੀ ਹੈ? ਨਾਨਕ ਜੀ ਉਪਾਏ ਕਹਿ ਲਿਖ ਨਾਵੇਂ ਧਰਮ ਬਹਾਲਿਆ। ਲਫ਼ਜ਼ ਕੀ ਹੈ? ਧਰਮ ਬਹਾਲਿਆ। ਸਾਡੇ ਅੰਦਰ ਧਰਮ ਬਹਾਲਿਆ ਹੈ, ਸਾਡੇ ਇਸ ਬ੍ਰੇਨ ਦੇ ਵਿੱਚ ਇਹ ਜਿਹੜਾ ਧਰਮ ਬਹਾਲਿਆ ਹੈ ਨਾ, ਇਹ ਧਰਮਰਾਜ ਧਰਮ ਰਾਏ ਦਾ ਹੀ ਇੱਥੇ ਜ਼ਿਕਰ ਹੋ ਰਿਹਾ ਹੈ। ਆਪਾਂ ਇੱਕ ਵਾਕ ਹੋਰ ਪੜ੍ਹਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਚੰਗਿਆਈਆਂ ਅਤੇ ਬੁਰਿਆਈਆਂ ਵਾਚੈ ਧਰਮ ਹਦੂਰ। ਧਰਮਰਾਜ ਦੀ ਕਚਹਿਰੀ ਦੇ ਵਿੱਚ ਚੰਗਿਆਈਆਂ ਅਤੇ ਬੁਰਿਆਈਆਂ ਵਾਚੀਆਂ ਜਾਂਦੀਆਂ ਨੇ। ਇਹ ਮਰਨ ਤੋਂ ਬਾਅਦ ਵਾਲਾ ਕੋਈ ਧਰਮਰਾਜ ਜਿਹੜਾ ਹੈ ਉਹਦੀ ਗੱਲ ਨਹੀਂ ਹੁੰਦੀ ਪਈ, ਇਹ ਇੱਥੇ ਹੀ ਗੱਲ ਚੱਲਦੀ ਪਈ ਹੈ ਕਿ ਅੱਜ ਜਦੋਂ ਮੈਂ ਸਰੀਰ ਕਰਕੇ ਜੀ ਰਿਹਾ ਹਾਂ, ਮੇਰੇ ਇਸ ਬ੍ਰੇਨ ਦੇ ਵਿੱਚ ਨਾ ਧਰਮਰਾਜ ਬੈਠਾ ਹੋਇਆ ਹੈ ਅਤੇ ਚੰਗਿਆਈਆਂ ਬੁਰਿਆਈਆਂ ਨੂੰ ਇੱਥੇ ਹੀ ਵਾਚ ਰਿਹਾ ਹੈ। ਉਹ ਧਰਮਰਾਜ ਕਿਹੜਾ ਹੈ? ਉਹ ਧਰਮਰਾਜ ਹੈ ਇੱਕ ਕਾਨੂੰਨ, ਉਹ ਧਰਮਰਾਜ ਹੈ ਇੱਕ ਲਾਅ। ਉਹ ਕਾਨੂੰਨ ਕੀ ਹੈ? ਉਹ ਕਾਨੂੰਨ ਹੈ ਕਿ ਜਿਸ ਤਰ੍ਹਾਂ ਦਾ ਮੈਂ ਬੀਜਾਂਗਾ ਨਾ, ਉਸੇ ਤਰ੍ਹਾਂ ਦਾ ਮੈਨੂੰ ਵੱਢਣਾ ਪਵੇਗਾ। ਜਿਹਾ ਬੀਜੈ ਸੋ ਲੁਣੈ, ਕਰਮਾਂ ਸੰਦੜਾ ਖੇਤ। ਆਪਾਂ ਗੁਰਬਾਣੀ ਦਾ ਵਾਕ ਪੜ੍ਹਦੇ ਹਾਂ ਨਾ ਕਿ ਧਰਤੀ ਦੇ ਵਿੱਚ ਜੇਕਰ ਬੀਜ ਬੀਜਿਆ ਜਾਵੇ, ਜਿਹੜਾ ਬੀਜ ਬੀਜਿਆ ਹੁੰਦਾ ਹੈ ਉਹੀ ਫਸਲ ਪੈਦਾ ਹੁੰਦੀ ਹੈ। ਇਸ ਤਰ੍ਹਾਂ ਤਾਂ ਕਦੀ ਨਹੀਂ ਵਾਪਰਦਾ ਕਿ ਬੀਜ ਕੋਈ ਹੋਰ ਬੀਜਿਆ ਹੋਵੇ ਅਤੇ ਫਸਲ ਕੋਈ ਹੋਰ ਪੈਦਾ ਹੋ ਜਾਵੇ। ਜਿਹੜਾ ਬੀਜ ਬੀਜਿਆ ਗਿਆ ਹੈ ਉਹੀ ਫਸਲ ਪੈਦਾ ਹੋਣੀ ਹੈ। ਸੋ ਇਹ ਇੱਕ ਕਾਨੂੰਨ ਹੈ, ਇੱਕ ਨਿਯਮ ਹੈ
ठीक है ना, जिस तरीके का असी अपने जीवन दे विच कर्म करते हैं ना, सानू उहदा रिजल्ट जिहड़ा है उस तरह का मिलता है। जे असी चंगा कर्म किया होएगा, नेक कर्म किया होएगा, चंगे गुणा नू सामने रख के काम किया होएगा, तो उहदा रिजल्ट जिहड़ा है ना वह चंगा होएगा। तो जदों असी माड़ा काम किया होएगा, औगुणा दे विच फस के कोई काम किया होएगा, तो उहदा रिजल्ट जिहड़ा होएगा ना वह माड़ा ही होएगा। एक कानून है, एक निजम है, ठीक है ना, एक लॉ है। इसनू गुरबाणी ने धर्मराज आखिया है। तो ये कानून जिहड़ा है, ये धर्मराज जिहड़ा है, किते बाहर नहीं, साढ़े इस ब्रेन दे विच बैठा होया है। तुसी कोई चंगा काम करके वेखो अपने जीवन दे विच, उहदा रिजल्ट जिहड़ा होएगा ना तुहानू चंगा मिलेगा। तुहाडे अंदर एक खुशी महसूस होएगी, तुहानू तुहाडे अंदर एक चढ़दी कला तुहानू महसूस होएगी। तो जदों तुसी कोई माड़ा काम करते हो तो तुहानू अपने अंदर ही ढेंदी कला महसूस होनी शुरू हो जाती है। तुसी अंदरों परेशान हो जाते हो, दुखी हो जाते हो। ये जो सब कुछ चलता पिया है, ये साडे अंदर वो कानून जिहड़ा है ना वो काम करता पिया है। गुरबाणी ने इस कानून नू, इस लॉ नू धर्मराज का नाम दिता है। ये धर्म राय, धर्मराज, जमराज, कुछ भी कह लो, ये साडे इस ब्रेन दे विच बैठा होया है। तो इस धर्मराज की निगाह तो कोई भी बच नहीं सकता, ठीक है ना। आम जिहड़ियां दूजियां कचहरियां ने बाहर वालियां, इत्थे ते जज नू खरीदिया जा सकता है, जज नू खरीद के अपने हक दे विच फैसला करवाया जा सकता है। पर जिहड़ी कचहरी साडे इस ब्रेन विच लगती है ना, जिथे ये लॉ जिहड़ा है, ये कानून जिहड़ा है, धर्मराज बन के बैठा होया है कि जिवें दा तुसीं बीजोगे तुहानू उस तरीके का मिलेगा, इस नू खरीदिया नहीं जा सकता, इस नू अपने हक दे विच भुगताया नहीं जा सकता। जिस तरीके का असी कर्म करांगे उहदा रिजल्ट सानू उस तरीके का ही मिलेगा। वेखो जिस बंदे नू ये गल समझ आ जाती है ना कि धर्मराज मेरे ब्रेन दे विच ही बैठा है, तो इत्थे ही सैकंड सैकंड दे उत्ते फैसले हुंदे पए ने, फिर वह पता की कहिंदा, वह कहिंदा मैं लेखे वाली गल नू समझ लिया कि लेखा जोखा तो इत्थे ही होना है। हुण धर्म राय दर कागद फारे, जिहड़ा धर्मराज कोई मनिया जांदा है ना कि मरण तो बाद हैगा ए, कहिंदे ने मैं उस धर्मराज वाले कागज जिहड़े ने वह पाड़ दिते ने, हुण मैनू कोई यकीन नहीं है कि मरण तो बाद कोई धर्मराज है तो मेरा लेखा जोखा करेगा, क्योंकि मैनू इत्थे ही गल समझ आ गई है कि धर्मराज तो मेरे अंदर बैठा होया है, मेरे इस ब्रेन दे विच बैठा होया है। धर्म राय दर कागद फारे, जन नानक लेखा समझा। हुण लेखे वाली गल मैनू समझ आ गई कि इत्थे ही मेरा लेखा जोखा हो रहा है, ते जिहड़ा मरण तो बाद वाला धर्मराज है उहदे मैं कागज ही पाड़ दिते ने, मैं नहीं मनदा उस धर्मराज नू। धर्म राय अब कहा करेगो जो फाट्यो सगलो लेखा, कहिंदे उह धर्म राय जिहड़ा मन्निया जांदा है कि मरण तो बाद कोई धर्म राय है, हुण मेरा की वगाड़ लेगा, मैं ते सारे लेखे ही पाड़ दिते, भाव मैं अपने जीवन दे विच किसे तरह का भी कोई माड़ा कर्म करदा ही नहीं पिया। जदों मैं कोई माड़ा कर्म कर ही नहीं रहा, सारे मैं करदा ही चंगे काम पिया वां, तो मरण तो बाद वाला जिहड़ा धर्मराज है, जिहड़ा मन्निया जांदा है कि वह हैगा ए, चलो एक मिनट लई जे मन भी लईए कि हैगा ए, तां इत्थे कह रहे ने गुरबाणी दे विच, कहिंदे मैं तो चंगे गुणा नाल सांझ पा के, सच दी विचार दे नाल सांझ पा के नेक कर्म करदा पिया, वह धर्म राय हुण मेरा वगाड़ की लएगा, वह मेरा कख नहीं वगाड़ सकता। मन लो जे हैगा ए, वैसे तो गुरबाणी मनदी नहीं कि मरण तो बाद कोई धर्म राय हैगा ए, पर जे मन लो हैगा ए तो मेरा की वगाड़ लेगा। धर्म राय अब कहाँ करेगो जो फाट्यो सगलो लेखा, हुण सारे लेखे ही पाट गए, भाव माड़े काम मैं अपने जीवन दे विच करदा नहीं, माड़े कम्मां वाले जिहड़े लेखे सी ना वह सारे सारे मैं आप ही पाड़ दिते ने। किवें पाड़ दिते? क्योंकि मैं करदा ही कल्ले चंगे काम आ, ते लेखे माड़े कम्मां दे आपे ही पाट गए, हुण धर्मराज मेरा की वगाड़ लेगा। हुण इस तरीके नाल गल क्यों कीती गई? क्योंकि दुनिया के लोग जिहड़े सन वह धर्मराज दे विच यकीन रखते सन, तो उन्होंने ये गल समझाने वास्ते इस तरीके नाल गल की गई है कि भलिओ जे तुसी इत्थे रहिंदिआं ही चंगे गुणा दे नाल सांझ पा के, सत संतोख, दया, धीरज, ईमानदारी नाल सांझ पा के नेक कर्म करोगे ना, तो जे मान लो मरण तो बाद कोई धर्मराज हैगा भी है,
ਤੁਸੀਂ ਕੀਤੇ ਹੀ ਸਾਰੇ ਚੰਗੇ ਕੰਮ ਹੋਣਗੇ ਤੇ ਤੁਹਾਨੂੰ ਸਜ਼ਾ ਕਾਹਦੀ ਦੇਵੇਗਾ ਉਹ, ਤੁਹਾਡਾ ਵਿਗਾੜ ਕੀ ਲਏਗਾ ਉਹ, ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਗੁਰਬਾਣੀ ਵਿੱਚ ਜਿੱਥੇ ਧਰਮ ਰਾਏ ਨਿਯਮ ਵਾਸਤੇ ਵਰਤਿਆ ਗਿਆ ਹੈ, ਲਾਅ ਵਾਸਤੇ ਵਰਤਿਆ ਗਿਆ ਹੈ, ਉਹ ਪੰਕਤੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਧਰਮ ਰਾਏ ਜਬ ਪਕਰਸ ਬਵਰੇ ਤਬ ਕਿਆ ਜਵਾਬ ਕਰੇ। ਕਹਿੰਦੇ ਨੇ ਜਦੋਂ ਧਰਮ ਰਾਏ ਤੈਨੂੰ ਫੜ ਲਏਗਾ, ਕਿਹੜਾ ਧਰਮ ਰਾਏ, ਮਰਨ ਤੋਂ ਬਾਅਦ ਵਾਲੇ ਦੀ ਗੱਲ ਨਹੀਂ ਹੋ ਰਹੀ, ਉਹ ਧਰਮ ਰਾਏ ਜਿਹੜਾ ਇੱਥੇ ਹੀ ਬੈਠਾ ਹੋਇਆ ਹੈ, ਜਦੋਂ ਤੁਸੀਂ ਕੋਈ ਮਾੜਾ ਕੰਮ ਕੀਤਾ ਧਰਮ ਰਾਏ ਨੇ ਉਸੇ ਸਮੇਂ ਤੁਹਾਨੂੰ ਫੜ ਲੈਣਾ, ਠੀਕ ਹੈ ਨਾ। ਜਦੋਂ ਕੋਈ ਕਰਮ ਕੀਤਾ ਤੇ ਉਸੇ ਸਮੇਂ ਉਹਦੀ ਸਜ਼ਾ ਵੀ ਨਾਲ ਹੀ ਸੁਣਾ ਦਿੱਤੀ ਜਾਣੀ ਹੈ। ਮਾੜਾ ਕੀਤਾ ਹੈ, ਰਿਜ਼ਲਟ ਮਾੜਾ ਹੋਏਗਾ। ਰੇਪ ਕੀਤਾ ਹੈ ਕਿਸੇ ਬੰਦੇ ਨੇ, ਹੋ ਸਕਦਾ ਦੁਨਿਆਵੀ ਅਦਾਲਤ ਸਜ਼ਾ ਦੇਣ ਲੱਗਿਆ ਕਈ ਸਾਲ ਲਗਾ ਦੇਵੇ, ਪਰ ਇੱਥੇ ਜਿਹੜੀ ਕਚਹਿਰੀ ਲੱਗੀ ਹੋਈ ਹੈ ਨਾ, ਇੱਥੇ ਤਾਂ ਸਜ਼ਾ ਉਸੇ ਸਮੇਂ ਹੀ ਮਿਲਣੀ ਸ਼ੁਰੂ ਹੋ ਜਾਣੀ ਹੈ। ਕਹਿੰਦੇ ਨੇ ਧਰਮ ਰਾਏ ਜਬ ਪਕਰਸ ਬਵਰੇ, ਜਦੋਂ ਇਹ ਧਰਮ ਰਾਏ ਤੈਨੂੰ ਫੜ ਲਏਗਾ, ਭਾਵ ਜਦੋਂ ਤੇਰੇ ਉੱਤੇ ਇਹ ਕਾਨੂੰਨ ਲਾਗੂ ਹੋ ਜਾਵੇਗਾ, ਤੈਨੂੰ ਇਹ ਲਾਅ ਫੜ ਲਏਗਾ, ਧਰਮ ਰਾਏ ਜਬ ਪਕਰਸ ਬਵਰੇ ਤਬ ਕਿਆ ਜਵਾਬ ਕਰੇ। ਦੱਸ ਉੱਥੇ ਕੀ ਜਵਾਬ ਦੇਵੇਗਾ ਕਿ ਮਾੜੀ ਕਰਤੂਤ ਕਿਉਂ ਕੀਤੀ ਸੀ, ਸੱਚ ਕਰਕੇ ਜਾਣੀ। ਉੱਥੇ ਤੇਰੇ ਕੋਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਜਵਾਬ ਨਹੀਂ ਦਿੱਤਾ ਜਾਣਾ, ਤੂੰ ਅੰਦਰ ਹੀ ਅੰਦਰ ਬਸ ਪਰੇਸ਼ਾਨ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਮਾੜਾ ਕਰ ਲਿਆ ਹੈ ਅਤੇ ਉਹਦਾ ਮਾੜਾ ਰਿਜ਼ਲਟ ਜਿਹੜਾ ਹੈ ਉਹ ਵੀ ਸ਼ੁਰੂ ਹੋ ਜਾਣਾ ਹੈ। ਧਰਮ ਰਾਏ ਜਬ ਲੇਖਾ ਮੰਗ ਹੈ ਕਿਆ ਮੁੱਖ ਲੈ ਕੇ ਜਾਹੇਂਗਾ। ਆਹ ਜਿਹੜੀ ਧਰਮ ਰਾਏ ਦੀ ਕਚਹਿਰੀ ਇੱਥੇ ਲੱਗੀ ਹੋਈ ਹੈ ਨਾ, ਆਹ ਜਿਹੜੀ ਇੱਥੇ ਦਰਗਾਹ ਹੈ, ਇੱਥੇ ਜਿਹੜੀ ਕਚਹਿਰੀ ਲੱਗੀ ਹੋਈ ਹੈ, ਇੱਥੇ ਜਾਣ ਦੀ ਗੱਲ ਹੋ ਰਹੀ ਹੈ, ਨਾ ਕਿ ਮਰਨ ਤੋਂ ਬਾਅਦ ਜਿਹੜਾ ਕੋਈ ਧਰਮ ਰਾਜ ਮੰਨਿਆ ਜਾਂਦਾ ਹੈ ਉਹਦੀ ਕਚਹਿਰੀ ਦੇ ਵਿੱਚ ਜਾਣ ਦੀ ਗੱਲ ਹੋ ਰਹੀ ਹੈ। ਜਿਹੜਾ ਇੱਥੇ ਧਰਮ ਰਾਜ ਹੈ ਨਾ, ਉਹ ਨਿਯਮ, ਉਹ ਲਾਅ, ਜਦੋਂ ਤੂੰ ਉਹਦੇ ਸਾਹਮਣੇ ਜਾਏਗਾ, ਭਾਵ ਮਾੜੀ ਕਰਤੂਤ ਕੀਤੀ ਹੈ ਅਤੇ ਹੁਣ ਜਦੋਂ ਤੂੰ ਉਹਦੇ ਸਾਹਮਣੇ ਜਾਏਗਾ, ਧਰਮ ਰਾਏ ਜਬ ਲੇਖਾ ਮੰਗ ਹੈ, ਮਾੜੀ ਕਰਤੂਤ ਕੀਤੀ ਅਤੇ ਉੱਥੇ ਹੁਣ ਲੇਖਾ ਮੰਗਿਆ ਜਾਏਗਾ, ਭਾਵ ਤੇਰਾ ਲੇਖਾ ਜੋਖਾ ਕੀਤਾ ਜਾਏਗਾ, ਮਾੜਾ ਕੀਤਾ ਉਹਦਾ ਰਿਜ਼ਲਟ ਵੀ ਮਾੜਾ ਹੀ ਹੋਵੇਗਾ। ਕਹਿੰਦੇ ਜਦੋਂ ਹੁਣ ਤੂੰ ਮਾੜਾ ਕੀਤਾ ਹੈ, ਦੱਸ ਇਸ ਸੱਚੀ ਦਰਗਾਹ ਦੇ ਵਿੱਚ, ਇਸ ਕਚਹਿਰੀ ਦੇ ਵਿੱਚ ਜਿੱਥੇ ਤੇਰਾ ਫੈਸਲਾ ਹੋਣਾ ਹੈ, ਕੀ ਮੂੰਹ ਲੈ ਕੇ ਜਾਏਗਾ, ਭਾਵ ਤੂੰ ਅੰਦਰ ਹੀ ਅੰਦਰ ਸ਼ਰਮਿੰਦਾ ਹੋ ਜਾਏਗਾ, ਤੂੰ ਅੰਦਰ ਹੀ ਅੰਦਰ ਆਪਣੇ ਆਪ ਨੂੰ ਹੀ ਮੂੰਹ ਵਿਖਾਉਣ ਜੋਗਾ ਨਹੀਂ ਰਵੇਂਗਾ। ਕਿਸੇ ਬੰਦੇ ਨੇ ਬਹੁਤ ਮਾੜਾ ਕੰਮ ਕੀਤਾ ਹੋਵੇ ਨਾ, ਤੇ ਕਈ ਵਾਰ ਬੰਦਾ ਆਪਣੀਆਂ ਨਜ਼ਰਾਂ ਦੇ ਵਿੱਚ ਹੀ ਡਿੱਗ ਪੈਂਦਾ ਹੈ, ਠੀਕ ਹੈ ਨਾ, ਆਪਣੇ ਆਪ ਨੂੰ ਵੀ ਮੂੰਹ ਵਿਖਾਉਣ ਜੋਗਾ ਨਹੀਂ ਰਹਿੰਦਾ, ਆਪਣੀ ਸ਼ਕਲ ਵੀ ਸ਼ੀਸ਼ੇ ਦੇ ਵਿੱਚ ਵੇਖਣਾ ਨਹੀਂ ਚਾਹੁੰਦਾ। ਬਸ ਉਹੀ ਗੱਲ ਇੱਥੇ ਕਰਦੇ ਪਏ ਨੇ ਕਿ ਜਦੋਂ ਤੂੰ ਮਾੜੀ ਕਰਤੂਤ ਕੀਤੀ ਤਾਂ ਤੇਰਾ ਲੇਖਾ ਮੰਗਿਆ ਜਾਏਗਾ, ਦੱਸ ਕੀ ਮੂੰਹ ਲੈ ਕੇ ਜਾਏਗਾ, ਤੂੰ ਤਾਂ ਬਸ ਅੰਦਰ ਹੀ ਅੰਦਰ ਪਰੇਸ਼ਾਨ ਹੋਏਗਾ। ਉਸ ਸਮੇਂ ਜਦੋਂ ਅਸੀਂ ਇਹਨਾਂ ਪੰਕਤੀਆਂ ਨੂੰ ਪੜ੍ਹਦੇ ਹਾਂ ਨਾ, ਸਾਨੂੰ ਲੱਗਦਾ ਇੰਝ ਹੀ ਹੈ ਕਿ ਕੋਈ ਧਰਮ ਰਾਜ ਹੈਗਾ ਏ ਜਿਹਦੇ ਅੱਗੇ ਮੂੰਹ ਲੈ ਕੇ ਜਾਣਾ ਹੈ ਅਸੀਂ, ਠੀਕ ਹੈ ਨਾ, ਪਰ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਹ ਪੰਕਤੀਆਂ ਨੂੰ ਪ੍ਰੌਡਾਵਾਦੀ ਢੰਗ ਦੇ ਨਾਲ ਸਮਝਣਾ ਪਵੇਗਾ। ਸਾਰੀ ਦੀ ਸਾਰੀ ਗੱਲ ਜਿਹੜੀ ਹੈ ਉਹ ਸਾਡੇ ਇੱਥੇ ਦੀ ਚੱਲਦੀ ਪਈ ਹੈ, ਸਾਡੇ ਅੰਦਰ ਦੀ ਚੱਲਦੀ ਪਈ ਹੈ ਕਿ ਜਦੋਂ ਅੰਦਰੇ ਹੀ ਤੇਰੇ ਕੋਲੋਂ ਲੇਖਾ ਮੰਗਿਆ ਜਾਏਗਾ, ਜਦੋਂ ਅੰਦਰੋਂ ਹੀ ਤੈਨੂੰ ਲਾਹਨਤਾਂ ਪੈਣਗੀਆਂ ਤਾਂ ਦੱਸ ਫਿਰ ਕੀ ਕਰੇਗਾ, ਕਿਉਂਕਿ ਤੇਰੇ ਹਾਲਾਤ ਜਿਹੜੇ ਨੇ ਉਹ ਬਹੁਤ ਭੈੜੇ ਹੋਣੇ ਸ਼ੁਰੂ ਹੋ ਜਾਣਗੇ। ਜਿਹੜੇ ਬੰਦੇ ਚੋਰੀਆਂ ਕਰਦੇ ਨੇ, ਬੇਈਮਾਨੀਆਂ ਕਰਦੇ ਨੇ, ਠੱਗੀਆਂ ਕਰਦੇ ਨੇ, ਰੇਪ ਕਰਦੇ ਨੇ, ਠੀਕ ਹੈ ਨਾ, ਉਹ ਅੰਦਰੇ ਹੀ ਅੰਦਰ ਕਿੰਨੇ ਦੁਖੀ ਹੁੰਦੇ ਨੇ, ਕਿੰਨੇ ਪਰੇਸ਼ਾਨ ਹੁੰਦੇ ਨੇ, ਇਹ ਤਾਂ ਉਹਨਾਂ ਨੂੰ ਹੀ ਪੁੱਛਿਆ ਜਾ ਸਕਦਾ ਹੈ। ਅਸੀਂ ਤਾਂ ਉਹਨਾਂ ਦੇ ਬਾਰੇ ਦੇ ਵਿੱਚ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਅੰਦਰੋਂ ਦੀ ਉਹ ਕਿੰਨੇ ਪਰੇਸ਼ਾਨ ਹੁੰਦੇ ਹੋਣਗੇ। ਅਸੀਂ ਤਾਂ ਕੇਵਲ ਉਹਨਾਂ ਦੀਆਂ ਬਾਹਰਲੀਆਂ ਸ਼ਕਲਾਂ ਵੇਖ ਸਕਦੇ ਹਾਂ ਨਾ, ਅਸੀਂ ਸ਼ਕਲ ਵੇਖ ਕੇ ਕਹਿ ਦਾਂਗੇ ਲੈ ਵੀ ਉਹ ਬੰਦਾ ਤਾਂ ਕੋਈ ਦੁਖੀ ਨਹੀਂ ਹੈਗਾ, ਉਹ ਤਾਂ ਬੜਾ ਖੁਸ਼ ਸੀਗਾ, ਬੜਾ ਵਧੀਆ ਸੀਗਾ, ਪਰ ਉਹਦੇ ਅੰਦਰ ਕੀ ਚੱਲਦਾ ਪਿਆ ਹੈ ਇਹ ਸਾਨੂੰ ਨਹੀਂ ਪਤਾ। ਇਹ ਉਸੇ ਨੂੰ ਪਤਾ ਹੈ ਜਿੰਨੇ ਭੈੜੀ ਕਰਤੂਤ ਕੀਤੀ ਹੈ, ਉਹਦੇ ਅੰਦਰ ਕਿੰਨੇ ਤਰ੍ਹਾਂ ਦੇ ਡਰ ਨੇ, ਉਹ ਕਿੰਨਾ ਪਰੇਸ਼ਾਨ ਹੈ, ਟੈਨਸ਼ਨ ਦੇ ਵਿੱਚ ਹੈ, ਡਿਪਰੈਸ਼ਨ ਦੇ ਵਿੱਚ ਹੈ, ਬਹੁਤ ਕੁਝ ਅੰਦਰ ਚੱਲਦਾ ਰਹਿੰਦਾ ਹੈ। ਸੋ ਇਹ ਧਰਮ ਰਾਏ ਜਿਹੜਾ ਹੈ ਨਾਲ ਦੇ ਨਾਲ ਇਹ ਸਭ ਕੁਝ ਕਰ ਰਿਹਾ ਹੈ। ਜੋ ਬੀਜੋਗੇ ਉਹ ਵੱਢਣਾ ਪਏਗਾ, ਅਹਿਕਰ ਕਰੇ ਸੋ ਅਹਿਕਰ ਪਾਏ, ਇਸੇ ਨੂੰ ਹੀ ਗੁਰਬਾਣੀ ਦੇ ਵਿੱਚ ਧਰਮ ਰਾਜ ਦਾ ਨਾਮ ਦਿੱਤਾ ਗਿਆ ਹੈ। ਸੋ ਮਰਨ ਤੋਂ ਬਾਅਦ ਵਾਲਾ ਜਿਹੜਾ ਧਰਮ ਰਾਜ ਹੈ ਨਾ,
ਉਹਦਾ ਡਰ ਆਪਣੇ ਜੀਵਨ ਦੇ ਵਿੱਚੋਂ ਕੱਢ ਦਈਏ ਅਤੇ ਜਿਹੜਾ ਧਰਮਰਾਜ ਸਾਡੇ ਇਸ ਬ੍ਰੇਨ ਦੇ ਵਿੱਚ ਹੈ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਅਤੇ ਇਹਨੂੰ ਸਮਝ ਕੇ ਹਮੇਸ਼ਾ ਨੇਕ ਕੰਮ ਕਰਨ ਵਾਲੇ ਪਾਸੇ ਨੂੰ ਤੁਰੀਏ। ਜਦੋਂ ਅਸੀਂ ਆਪਣੇ ਜੀਵਨ ਵਿੱਚ ਚੰਗੇ ਗੁਣਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਨੇਕ ਕਰਮ ਕਰਾਂਗੇ ਅਤੇ ਸਾਡਾ ਜੀਵਨ ਆਪੇ ਹੀ ਫਿਰ ਵਧੀਆ ਹੈ। ਅਤੇ ਜਿਹੜੇ ਲੋਕ ਧਰਮਰਾਜ ਦੇ ਉੱਤੇ ਯਕੀਨ ਰੱਖਦੇ ਨੇ ਕਿ ਮਰਨ ਤੋਂ ਬਾਅਦ ਹੈਗਾ ਇਹ ਕੋਈ ਧਰਮਰਾਜ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ, ਠੀਕ ਹੈ ਤੁਸੀਂ ਮੰਨੀ ਜਾਓ ਕਿ ਮਰਨ ਤੋਂ ਬਾਅਦ ਕੋਈ ਧਰਮਰਾਜ ਹੈਗਾ ਏ, ਪਰ ਇੱਥੇ ਤੁਸੀਂ ਚੰਗੇ ਕੰਮ ਕਰੋ। ਅੱਜ ਤੁਸੀਂ ਚੰਗੇ ਕੰਮ ਕਰੋਗੇ, ਤੁਸੀਂ ਕੋਈ ਮਾੜਾ ਕੰਮ ਨਹੀਂ ਕਰੋਗੇ, ਤਾਂ ਫਿਰ ਜੇ ਮੰਨ ਲਓ ਮਰਨ ਤੋਂ ਬਾਅਦ ਕੋਈ ਧਰਮਰਾਜ ਹੋਇਆ ਵੀ, ਤਾਂ ਫਿਰ ਤੁਹਾਨੂੰ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਜ਼ਾ ਨਹੀਂ ਦੇ ਸਕਦਾ। ਸੋ ਅਗਲੀ ਵੀਡੀਓ ਚਿੱਤਰਗੁਪਤ ਦੇ ਬਾਰੇ ਦੇ ਵਿੱਚ ਲੈ ਕੇ ਮੈਂ ਬਹੁਤ ਜਲਦ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਨਹੀਂ ਪਸੰਦ ਆਈ ਤਾਂ ਡਿਸਲਾਈਕ ਕਰ ਦਿਓ। ਆਪਣਾ ਕਮੈਂਟ ਕਰਕੇ ਦੱਸਿਓ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਯੂਟਿਊਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ, ਬੈੱਲ ਆਈਕਨ ਦਬਾ ਦਿਓ, ਆਲ 'ਤੇ ਕਲਿੱਕ ਕਰਿਓ ਤਾਂ ਕਿ ਜਦੋਂ ਵੀ ਨਵੀਂ ਵੀਡੀਓ ਅਪਲੋਡ ਕੀਤੀ ਜਾਵੇ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜ ਜਾਵੇ। ਧੰਨਵਾਦ।